ऐ मेर शर आनो सारे दुखा पापा त मुत करचा ल

ਹਾਂ ਜੀ ਧੰਵਾਦ। ਕੋਦਰ ਚੱਕੇ ਮੁੰਦੇ ਕੰਪੂਨਾ ਨਾ ਚਾਸਾ ਦੇ ਅੰਦਰ ਮੰਦਿਰ ਕਰ ਦਿੱਤਾ ਗਿਆ ਅੰਦਰ। ਆਦਿ ਗਿਆਂ ਕਰਤਾ ਸਭ। ਪਹਿਲੇ ਖਾਂਜ ਨੂੰ ਬਚਿਆ ਨਾ ਪਾਲਿਆ ਸੀ ਗੁਰੂ ਜੀ। ਉਹ 1 ਲੱਖ 400 ਜਵਾ ਮੰਦਿਰ ਤੇ ਜਰਾ ਦੇ ਲਾਇ। ਸਰਕਾਰ ਕੁ ਗੁਰੂ ਜੀ ਦਾ ਇੱਕ ਨਿਯਮ ਸੀ ਤਾਰ ਕਰਨ ਦੇ ਮੰਦਿਰ ਅੰਦਰ ਕਰ ਦੇਣਾ ਜਿਆਦਾ ਜੰਗਲ ਮੰਦਾਨੀ ਸੰਕਰਨੇ ਨਿਗਰਖੇ ਵਿੱਚ। کہ اچھے دن دیکھا مارے آگیا، اچھا جنائے اسمان سامجی مارے آگیا، اچھے آگ آخری جنجور جی و سانسید پورس آواز آگیاں جیس پورس جیس باہر، جنجور نے سانسید پورس بیٹو دیمی سے آگیاں بیچار کیتا، آج جیدے اپنے تران کر گدرے گا گرو جی پترا گاٹا ہے اس کا فکر کی ہے مجور جی جی کرنگ کر جی لیا

ਇੱਕ ਸਰਦਾਰ ਇੱਕ ਖਿਚਾ ਨਾਮ ਕਰਤੀ ਜੇ ਲਵਾਨਾ ਬਹੁਤ ਸਾਰਾ ਦੁਨੀਆ ਪਾਰ ਕਰਨ ਵਾਲਾ ਹਿੰਦੁਸਤਾਨ ਦੀ ਚੀਜ਼ਾਂ ਬਾਹਰਲੇ ਮਤਨ ਚਿਲਾਈ ਜਾਂਦਾ ਉਹਨੂੰ ਨਿਯੰਤਰਣ ਨਹੀਂ ਹੁੰਦਾ ਬਹੁਤ ਸਾਰਾ ਦੁਨੀਆ ਇਸ ਕਰਦਾ ਹੈ ਅੱਜ ਹਰ ਜਨਨ ਨਿਆਣਿਆ ਉਹ ਦਜਾਉ ਤੁਮਾ ਲਿਆ ਬਹੁਤ ਸਾਰੇ ਉਪਾਕਾਰ ਦੇ ਬਾਵਜੂਦ ਵੀ ਸਫਲਤਾ ਦੀ ਨਜ਼ਰ ਨਾ ਆਈ ਇੱਕ ਸਿੱਖਣੇ ਸਸਨ ਨੇ ਨੇਕness ਦੀ ਜਿਹਾ ایسے ایسے لال جی ہو جیسے نیم دیال کرو سب تلوار چڑھاؤ پہ جب مناو बहत सारा

ਉਸਕੇ ਉਸ ਅਮਲੇ ਤੋਂ ਲੇ ਦੇ ਨਾਲ ਪਹੁੰਚਿਆ ਉੱਥੇ ਜਾ ਕੇ ਦੇਖਿਆ ਬਈ ਨਹੀਂ ਕਿ ਕਿਸ ਨੂੰ ਜੀ ਮਨਨ ਕਿਸ ਨੇ ਮੇਰੀ ਮਦਦ ਕੀਤੀ ਹੈ ਇਹ ਮੈਂ ਆਪਣੇ ਆਪ ਕੋਈ ਸਹੀ ਫੈਸਲਾ ਨਹੀਂ ਕਰ ਸਕਦਾ ਅਥੀ ਉਸਨੇ ਵਿਚਾਰ ਕੀਤੇ ਕੁਝ ਸੋਚਿਆ ਕਿ ਜਿਸ ਨੇ ਮੇਰੀ ਮਦਦ ਕੀਤੀ ਹੋਈ ਆਪਣੇ ਆਪ ਹੀ ਆਪਣੀ ਵਸਤੂ ਮੰਗ ਲਵੇ ਮੈਨੂੰ ਤਾਂ ਇਹ ਸਮਝ ਨਹੀਂ ਕਿ ਕਿਸ ਨੇ ਮੇਰੀ ਮਦਦ ਕੀਤੀ मदद मथां

मख लॻा मां बुला कोई करी तरह माता जी छोटी जी कुटीअ गुरू जी बह कनि जूं तूरो बि वपारी आया दर्शन चवंदा बुलाव ॾा

गुरू जी ਜੋ ਵੀ ਨਾਲ ਆ ਤੇ ਇੰਨਾ ਸਰਦੇ ਸਿਖਿਆ ਨਹੀਂ ਜੀ ਦੇ ਕੇ ਕਿ ਆ ਵੀ ਦੀ ਨੋਮੈਨਸਮ ਕਰਨਾ ਦਿਨ ਨਵਾਂ ਨਹੀਂ ਸੱਦ ਬੱਦ ਤੇ ਗੁਰੂ ਜੀ ਦਾ ਸੱਦਾ ਹੀ ਸੋਣਾ ਗੁਰੂ ਜੀ ਦੀ ਤੇ ਅੱਗੇ ਉਹਨਾਂ ਨੂੰ ਅੰਦਰਵਾਦੀ ਨਹੀਂ ਕੋਲ ਐਸਾ ਨਾ ਵੇਦ ਜਾਰੀਆਂ ਸੋਚ ਕੇ ਕਿ ਤੇ ਕਰਦਾ ਕਰਨ ਗੁਰੂ ਜੀ ਸੋਚਿਆ ਇਹਨਾਂ ਲੋਕਾਂ ਨੇ ਦਿਲਾਂ ਲੇ ਚ ਨਾ ਇਹ ਰਿਸ਼ਤ ਨਹੀਂ ਕੋਈ ਅਸਲੀयत ਨਹੀਂ ਲੋਕ ਜਾਣ ਦਿਨਾਂ ਵਿੱਚ ਨਾ ਤਾਂ ਤਾਂ ਨਾ ਸਿਆਦ

वाहिगुरू अंतर जंहिं करंटी वाहिगुरू अंतर जान हर तरीक़े ते सरनाया दाया रखंदी मदद करपा कर